साडे अगे तां टोए पट रही आ, तुहाडे अगे तां पता नहीं किड्डे किड्डे खड्डे आउणे आ। ते अज इंसानियत की गल हो रही आ, अज इंसानियत भुल के आपकी पावर विखा रहे आ। ते जिहड़ा प्रशासन आ 304 दा परचा कट रहा, जदों दोने जच्चे बच्चे की मौत हो चुकी है, तुसी 302 लाउंदे काहतों नहीं। मैं तां इत्थे कहिंदा जेकर 302 कहिंदे असीं ला नहीं सकदे, जे भाई तुहाडे पिंड दे विच शाही है नहीं तां 2 रुपये का छिक्का असीं तुहानूं दवा दिंदे आ, आ 200 रुपये का पिन दवाने, तुसीं 302 लाओ। पता नहीं किन्नियां इत्थे जिहड़े करन, मैं तां इह कहिंदा वी होस्पिटल वाले तुहाडा जिहड़ा कोई जिहड़ा डाक्टर आ इही राष्ट्रपति बन गया, इहनां ते कोई कार्रवाई नहीं हुंदी। इहदी थां ते कोई होर गरीब बंदा हुंदा, तुसीं पता नहीं किन्नियां धारा ला देणियां सी। मैं तुहानूं कल वी कहा सी, मैं तुहानूं अज वी कहिंदा, ते मैं साडे जिहड़े अपने अंकल जी नरेंद्र पाल जी, मैं डेरे च रह के ही बोल रहा, जिहड़ी गल गलत मैं गलत ही कहिंदा हुंदा, मैं कल वी कहा सीगा, इन्हां ने 18.5 लाख रुपये का एक महला क्लीनिक बनाया, ते इक इन्हां ने पहले 117 महला क्लीनिक बनाए, फिर इन्हां ने 500 महला क्लीनिक बनाया। जिहड़ा केजरीवाल ला के अद्धा किलो भी आण के इत्थे आ के गप मार के गया, कहिंदा जी असीं 117 महला क्लीनिक बनाते आ, इन्ने उहदे विच टेस्ट हुंदे आ, उत्थे आ काम हुंदा। फिर इन्हां ने 117 महला क्लीनिकां दे इत्थे बैनर लाए तगड़े तगड़े, जिहड़ा एक बैनर लगभग 4000 रुपये का लगता। फिर इन्हां ने 500 महला क्लीनिक दे बैनर लाए, हुण लगभग 92 करोड़ रुपये का इन्हां ने 500 महला क्लीनिक बनाता। फिर इन्हां ने बैनर ला के लगभग 20 करोड़ रुपया खर्चा उन्हां ते करता। जेकर यही 100 करोड़ रुपया साढ़े 23 जिले के होस्पिटलों के मशीनां पाईआं हुंदियां ते नाल डॉक्टर पूरे किते हुंदे, अज बीबीए साढ़े विच आउणी सी, ना असी आ डॉक्टर कोले आउंदे, ना साढ़े नाल आ भाणा वरतदा। जे हुण मैं गल इत्थे करां, इत्थे साडा प्रशासन भी सुनी जांदा होणा, इत्थे CID भी इत्थे होऊगी, क्योंकि धरने दे विच अक्सर ही रहिंदी आ। मैं उन्हां नूं पुछदा, यार तुहाडी ड्यूटी हो गई आ, तुसीं इत्थे ड्यूटी कर रहे आ, तुसीं रिपोर्ट क्यों नहीं बणाउंदे भाई, डॉक्टरां दी गलती उहनां ते कारवाई होवे, क्यों कहड़ी गलो, असीं इंसान नहीं गए। जेकर कोई MLA इंसान आ, जेकर कोई मुख्यमंत्री इंसान आ, मुख्यमंत्री की भैन हर कोई भैन जी करता, माता जी नूं माता जी करता, ओनी इज्जत भगवंत मान आपके परिवार की नहीं करता ना, जिन्ना साडे पंजाब दे लोग करते आ। ते जदों साडे आके किसी परिवार से आके गल रुके, उदों इह कन्नां च पता नहीं किहड़ा तत्ता तेल पाउंदे आ, ते अखां ते इन्हां दीआं किहड़ियां ऐनकां लगदियां जिहड़े इन्हां नूं लोक दिंदे नहीं। असीं कल दे इत्थे बैठे आ, कल दे लोक इत्थे नारा मार रहे आ कि इंसाफ दिओ इंसाफ दिओ। मैनूं अज तुसीं दसो कि किहड़े कानून की गल करदे आ, यार तुसीं फिर कहोगे तुसीं खिलाफ बोलदे आ, मैनूं दस तां दिओ। ਮੈਨੂੰ SHO ਸਾਹਿਬ ਕਹਿ ਦੇਣ, ਇੱਥੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਯਾਰ ਬਣਦੀ ਕਾਰਵਾਈ ਕਰੋ, ਕਿਉਂ ਨਹੀਂ ਕਰਦੇ ਤੁਸੀਂ, ਕਿਹੜੀ ਗੱਲਾਂ ਲੋਕਾਂ ਨੂੰ ਇਕੱਠ ਕਰ ਕਰਕੇ ਤੁਸੀਂ ਇਹ ਵਿਖਾ ਰਹੇ ਆ ਕਿ ਹਾਂ ਇੱਥੇ ਗਰੀਬ ਦੀ ਕੋਈ ਸੁਣਵਾਈ ਨਹੀਂ। ਤੁਹਾਡੇ ਨਾਲੋਂ ਤਾਂ ਲੋਕ ਚੰਗੇ ਹੋਏ ਬੈਠੇ ਆ ਜਿਹੜੇ ਅੱਜ ਤੁਹਾਡੇ ਤੋਂ ਮਿੰਤਾਂ ਕਰ ਰਹੇ ਆ, ਲੋਕਾਂ ਨੂੰ ਇਨਸਾਫ਼ ਤਾਂ ਲੈ ਕੇ ਤੁਸੀਂ ਦੇਣੇ ਸੀ, ਪਰ ਅੱਜ ਇਨਸਾਫ਼ ਲੈਣ ਵਾਸਤੇ ਲੋਕ ਇਕੱਠੇ ਹੋਏ ਬੈਠੇ ਆ। ਤੇ ਆਮ ਪਾਰਟੀ ਦਾ ਜਿਹੜਾ ਭਗਵੰਤ ਮਾਨ ਆ, ਅੱਜ ਉਹ ਵੀ ਵੇਖ ਲਵੇ ਕਿ ਭਾਈ ਤੇਰੀ ਸਰਕਾਰ ਦੇ ਵਿੱਚ ਕਿੰਨੀ ਕੁ ਸੁਣਵਾਈ ਹੋ ਰਹੀ ਆ, ਕਿੰਨਾ ਤੂੰ ਆਮ ਬੰਦਾ ਸਾਰੇ ਲੋਕ ਵੇਖ ਰਹੇ ਆ। ਇਹੀ ਜੇਕਰ ਹੋਰ ਕਿਸੇ ਦੀ ਸਰਕਾਰ ਹੁੰਦੀ, ਇਹਨਾਂ ਨੇ ਨਾਰੇ ਲਾ ਲਾ ਕੇ ਦਰੀਆਂ ਨਾਲ ਪਾੜੀਆਂ ਹੁੰਦੀਆਂ, ਮੇਰਾ ਨਾਂ ਵਿਸ਼ਵਦੀਪ ਨੀ। ਇਹ ਐਡੀ ਮਾੜੀ ਸਰਕਾਰ ਆ ਗਈ, ਯਾਰ ਤੁਸੀਂ ਸੁਣਵਾਈ ਕਰੋ, ਸੁਣਵਾਈ ਕਿਉਂ ਨੀ ਕਰ ਰਹੇ, ਬਣਦੀ ਕਾਰਵਾਈ ਕਿਉਂ ਨੀ ਕਰ ਰਹੇ, ਕਿਹੜੀ ਗੱਲੋਂ। ਉਹ ਕਿੰਨਾ ਕੁ ਡਾਕਟਰ ਰਾਸ਼ਟਰਪਤੀ ਬਣ ਗਿਆ, ਕੀ ਉਹ ਕਰ ਦੂਗਾ ਡਾਕਟਰ ਤੁਹਾਡਾ, ਕੀ ਤੁਹਾਨੂੰ ਕਾਣ ਉਸ ਡਾਕਟਰ ਦੀ, ਮੈਨੂੰ ਤੁਸੀਂ ਦੱਸ ਦਿਓ। ਇੱਥੇ ਅਸੀਂ ਕੱਲ ਦੇ ਬੈਠੇ ਆ, ਐਡੀ ਮਾੜੀ ਸਰਕਾਰ, ਮੈਂ ਫਿਰ ਤੋਂ ਕਹਿ ਰਿਹਾ ਕਿਉਂਕਿ ਸਰਕਾਰ ਦਾ ਦੋਸ਼ ਹੈ ਇਹਦੇ ਵਿੱਚ। ਜੇਕਰ ਉਹੀ 100 ਕਰੋੜ ਰੁਪਇਆ ਇੱਥੇ ਫਾਜ਼ਿਲਕਾ ਜਾਂਦੇ ਆਪਾਂ, ਮੈਂ ਤਾਂ ਕਈ ਵਾਰੀ ਗਿਆ ਕਈ ਮਰੀਜ਼ ਲੈ ਕੇ, ਉੱਥੇ ਕਹਿ ਦਿੰਦੇ ਆ ਜੀ ਪਹਿਲਾ ਨੰਬਰ ਤੋਂ ਉਹਨਾਂ ਨੇ ਰੈਫਰ ਕਰਨਾ ਫਰੀਦਕੋਟ, ਫਰੀਦਕੋਟ ਤੋਂ ਕੋਟੋਂ ਮੁੜ ਕੇ ਆਪਾਂ ਨੂੰ ਪ੍ਰਾਈਵੇਟ ਹੀ ਲੈ ਕੇ ਜਾਣਾ ਪੈਂਦਾ ਮਰੀਜ਼, ਜੇ ਬਚਾਉਣਾ ਹੋਵੇ ਤਾਂ। ਮੈਂ ਸੱਚੀ ਕਹਿ ਰਿਹਾ, ਕੋਈ ਝੂਠ ਨਹੀਂ ਮੇਰੇ ਕੋਲ, ਇਹ ਚੀਜ਼ਾਂ ਬੀਤੀਆਂ ਹੋਈਆਂ ਮੇਰੇ 'ਤੇ। ਫਿਰ ਉੱਥੋਂ ਜਦੋਂ ਲੈ ਕੇ ਪ੍ਰਾਈਵੇਟ ਹੋਸਪਿਟਲ ਜਾਂਦੇ ਹਾਂ, ਜੇਕਰ ਅਸੀਂ ਇੱਥੇ ਹੋਸਪਿਟਲ ਜਾਂਦੇ ਨੇ ਕਿ ਸਰਕਾਰੀ ਹੋਸਪਿਟਲ 2 ਵਜੇ ਤੋਂ ਬਾਅਦ ਜਾਂਦੇ ਸੀਗੇ, ਤਾਂ ਉੱਥੋਂ ਦੇ ਕਿਸੇ ਵਿਅਕਤੀ ਦਾ ਕਹਿਣਾ ਹੁੰਦਾ ਜੀ ਡਾਕਟਰ ਤਾਂ ਜਾਂਦਾ ਰਿਹਾ, ਅਤੇ ਡਾਕਟਰ ਪੁੱਛੀਦਾ ਕਾਹਤੋਂ ਜਾਂਦਾ ਰਿਹਾ, ਕਹਿੰਦਾ 2 ਵੱਜ ਗਏ, ਤੁਸੀਂ ਬੈਠੇ ਹੋ। ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀ ਕਿ 2 ਵਜੇ ਤੋਂ ਬਾਅਦ ਐਕਸੀਡੈਂਟ ਨਹੀਂ ਹੁੰਦੇ, ਕਿ 2 ਵਜੇ ਤੋਂ ਬਾਅਦ ਕਿ ਲੋਕ ਬਿਮਾਰ ਨਹੀਂ ਹੁੰਦੇ, ਮੈਨੂੰ ਤੁਸੀਂ ਦੱਸ ਦਿਓ। ਜਦੋਂ ਇੱਕ 350 ਰੁਪਇਆ ਦਿਹਾੜੀ ਲੈਣ ਵਾਲਾ ਵਿਅਕਤੀ ਲਗਭਗ 7 ਤੋਂ 8 ਘੰਟੇ ਕੰਮ ਕਰਦਾ,
ਸ਼ਾਸਨ ਨੂੰ ਮੈਂ ਕਹਿ ਦੇਵਾਂ, ਨਾਲ ਸਾਡੇ ਮੁੱਖ ਮੰਤਰੀ ਨੂੰ ਕਹਿ ਦੇਵਾਂ। ਆਖਿਆ ਚੜੀ ਜਿੰਨਾ ਵੀ ਆਉਂਦਾ ਤੇ ਫਿਰਦੀ ਨੀ, ਉਹ ਤੈਨੂੰ ਜਾੜ ਦੇਣਗੇ ਜਿਵੇਂ ਤੁਸੀਂ ਸਾਨੂੰ ਜਾੜੀ ਜਾਂਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਤੁਹਾਨੂੰ ਜਾੜ ਕੇ ਰੱਖਾਂਗੇ ਤੇ ਸਾਡੀ ਇਹ ਬੇਨਤੀ ਮੰਨੋ। ਅਸੀਂ ਕੱਲ ਦੇ ਬੈਠੇ ਆ, ਸਾਡੀ ਤੁਸੀਂ ਜਾਨਵਰਾਂ ਨਾਲੋਂ ਵੀ ਭੈੜੀ ਜੂਣ ਕਰਤੀ ਆ। ਸਾਨੂੰ ਇਨਸਾਫ਼, ਜਿਹੜਾ ਕਿ ਇਨਸਾਫ਼ ਦੀ ਗੱਲ ਹੋ ਰਹੀ ਆ, ਇਨਸਾਫ਼ ਲੈਣ ਵਾਸਤੇ ਸਾਨੂੰ ਤਰਲੇ ਪਾਉਣੇ ਪੈ ਰਹੇ ਆ ਤੁਹਾਡੇ, ਤੇ ਤੁਸੀਂ ਕਾਹਦੇ ਵਾਸਤੇ ਆ? ਕੌਣ ਤੁਹਾਨੂੰ ਰੋਕ ਰਿਹਾ ਕਾਰਵਾਈ ਕਰਨ ਤੋਂ? ਕੱਲ ਦੇ ਤੁਸੀਂ ਵੀ ਬੈਠੇ ਆ, ਅਸੀਂ ਵੀ ਬੈਠੇ ਆ, ਤੁਸੀਂ ਡੀਕ ਕਿਹਨੂੰ ਰਹੇ ਆ? ਜਦੋਂ ਕਾਰਵਾਈ ਤੁਸੀਂ ਕਰਨੀ ਆ, ਹੋਰ ਕੋਈ ਇੱਥੇ ਯਮਰਾਜ ਨੇ ਕਾਰਵਾਈ ਨੀ ਕਰਨੀ ਆ ਕਿ ਇੱਥੇ ਉਹ ਡਾਕਟਰ ਤੇ ਕਾਰਵਾਈ ਕਿਉਂ ਨੀ ਹੋ ਰਹੀ? ਜਦੋਂ ਇੱਕ ਆਮ ਬੰਦੇ ਤੇ ਕਾਰਵਾਈ ਕਰਨੀ ਹੋਵੇ, ਤੁਸੀਂ ਲਗਭਗ 2 ਮਿੰਟ ਵੀ ਨੀ ਸੋਚਦੇ। ਤੁਹਾਡੇ ਕੋਲ ਕਈ ਪੰਚਾਇਤਾਂ ਆ ਕੇ ਕਹਿੰਦੀਆਂ ਕਿ ਬੰਦਾ ਨਜਾਇਜ਼ ਫਸਿਆ ਬੈਠਾ ਰਿਹਾ, ਵੇਖੋ। ਉਦੋਂ ਤੁਸੀਂ ਕਹਿ ਦਿੰਦੇ ਸਾਡੀ ਡਿਊਟੀ ਆ, ਤੇ ਅੱਜ ਤੁਹਾਡੀ ਡਿਊਟੀ ਕਿੱਥੋਂ ਤੇਲ ਪਵਾਉਣ ਗਈ ਆ ਵੀ ਤੁਹਾਡੀ ਅੱਜ ਡਿਊਟੀ ਤੁਹਾਡੇ ਕੋਲ ਨੀ ਆ ਰਹੀ? ਮੈਂ ਕੁਝ ਗਲਤ ਨੀ ਕਹਿ ਰਿਹਾ ਜੀ? ਤੁਸੀਂ ਬੈਠੇ ਆ, ਸਾਰੇ ਥਾਣੇ ਕਚਹਿਰੀਆਂ ਦੇ ਵਿੱਚ ਜਾਂਦੀਆਂ ਨਾ ਪੰਚਾਇਤਾਂ ਕਿ ਬੰਦਾ ਇਹ ਸਹੀ ਆ, ਉਹਨੂੰ ਨਜਾਇਜ਼ ਫਸਾਇਆ ਜਾ ਰਿਹਾ। ਉਦੋਂ ਕਹਿਣਗੇ ਸਾਡੀ ਡਿਊਟੀ ਆ। ਅੱਜ ਡਿਊਟੀ ਕਿੱਥੇ ਗਈ ਆ? ਕੀ ਅੱਜ ਡਿਊਟੀ ਸੌਂ ਗਈ ਆ? ਅੱਜ ਡਿਊਟੀ ਕਿੱਧਰ ਨੂੰ ਜਾਂਦੀ ਰਹੀ ਆ? ਤੇ ਉਹ ਡਾਕਟਰ ਨੂੰ ਲਿਆਓ, ਗਿਆ ਕਿੱਧਰ ਉਹ ਡਾਕਟਰ? ਜੇਕਰ ਤੁਸੀਂ ਇਹੋ ਜਿਹੇ ਡਾਕਟਰਾਂ ਨੂੰ ਪਹਿਲਾਂ ਦਿਓਗੇ, ਇਹੋ ਜਿਹੇ ਡਾਕਟਰਾਂ ਤੇ ਕਾਰਵਾਈ ਨਹੀਂ ਕਰਦੇ, ਤੇ ਕੱਲ ਨੂੰ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਜਦੋਂ ਪ੍ਰਸ਼ਾਸਨ ਸਾਡੇ ਨਾਲ ਆ, ਸਾਨੂੰ ਕਿਸੇ ਦੀ ਕੀ ਲੋੜ ਆ? ਤੁਸੀਂ ਇਹ 2 ਮੌਤਾਂ ਹੋਈਆਂ, ਜੇ ਉਹਨਾਂ ਨੂੰ ਹੱਥ ਨਾ ਪਾਈ, ਕੱਲ ਨੂੰ ਪਤਾ ਨੀ ਕਿੰਨੀਆਂ ਕੁ ਮੌਤਾਂ ਹੋਣਗੀਆਂ। ਇਹ ਕਤਲ ਹੋਇਆ, ਕਹਿੰਦੇ ਜੀ ਇਹ ਤਾਂ ਅਣਗਹਿਲੀ ਕਰਕੇ ਮੌਤ ਹੋਈ ਆ। ਭਾਵੇਂ ਤਾਂ ਅਣਗਹਿਲੀ ਕਰਕੇ ਹੋਈ ਹੋਵੇ, ਭਾਵੇਂ ਤੁਹਾਡੀ, ਮੈਂ ਤਾਂ ਇਹ ਕਹੂੰਗਾ ਕਿ ਮੌਤ ਤਾਂ ਮੌਤ ਹੀ ਆ। ਤੁਹਾਡੀ ਅਣਗਹਿਲੀ ਕਰਕੇ ਕੀ ਤੁਸੀਂ ਇੱਕ ਇਹੋ ਜਿਹੀ ਅਣਗਹਿਲੀ ਹੋਰ ਕਰੋ, ਇਸ ਪਰਿਵਾਰ ਨੂੰ ਇਹ ਧੀ ਮਿਲ ਜੂਗੀ ਦੀਵਾਰ ਤੋਂ? ਇਹਨਾਂ ਦੀ ਅਣਗਹਿਲੀ ਕਰਕੇ, ਤੁਹਾਡੀ ਅਣਗਹਿਲੀਆਂ ਕਰਕੇ ਮੌਤਾਂ ਹੋ ਰਹੀਆਂ, ਤੁਸੀਂ ਇਹ ਅਣਗਹਿਲੀਆਂ ਅਣਗਹਿਲੀਆਂ ਦੱਸ ਰਹੇ ਹੋ। ਮੈਂ ਕਹਿ ਰਿਹਾ ਫਿਰ ਤੋਂ, ਪ੍ਰਸ਼ਾਸਨ ਜੀ, ਲੋਕਾਂ ਨੇ ਤੁਹਾਡੇ ਤੇ ਅੱਖ ਰੱਖੀ ਹੁੰਦੀ ਆ। ਜਦੋਂ ਕਿਸੇ ਨਾਲ ਧੱਕਾ ਹੁੰਦਾ, ਉਦੋਂ ਅਗਲਾ ਕੋਈ ਰੱਬ ਨੂੰ ਯਾਦ ਨਹੀਂ ਕਰਦਾ, ਉਦੋਂ ਪੁਲਿਸ ਨੂੰ ਯਾਦ ਕਰਦਾ ਕਿ ਹਾਂ ਅਸੀਂ ਭਾਈ ਥਾਣੇ ਕਚਹਿਰੀ ਜਾਵਾਂਗੇ, ਕਾਨੂੰਨ ਸਭ ਵਾਸਤੇ ਇੱਕ ਆ। ਪਰ ਅੱਜ ਤੁਸੀਂ ਸਾਬਤ ਕਰ ਰਹੇ ਆ, ਗਰੀਬ ਵਾਸਤੇ ਹੋਰ ਕਾਨੂੰਨ, ਅਮੀਰ ਵਾਸਤੇ ਹੋਰ ਕਾਨੂੰਨ। ਬਣਦੀ ਕਾਰਵਾਈ ਕਰਾਉਣ ਵਾਸਤੇ ਅਸੀਂ ਕੱਲ ਦੇ ਬੈਠੇ ਹੋਈਏ, ਔਰ ਜਿਹੜੇ ਲੋਕ ਤੁਹਾਨੂੰ 1500-2000 ਦਾ ਇਕੱਠ ਕਰਕੇ ਵਿਖਾਉਣ, ਫਿਰ ਤੁਸੀਂ ਉਹ ਕਹਿੰਦੇ ਆ? ਤੇ ਮੈਂ ਫਿਰ ਤੋਂ ਕਹਿ ਰਿਹਾ, ਗੱਲ ਸੱਚਾਈ ਆ। ਤੁਸੀਂ ਵੀ ਰੱਬ ਨੂੰ ਮੰਨ ਕੇ ਕਹੋ ਕਿ ਕਹਿੰਦੇ ਆ ਨਾ, ਕਰ ਮੂਸਿਆ ਤੇਰੇ ਅੱਗੇ ਆਉਣਗੀਆਂ, ਤੇ ਜਿਵੇਂ ਅੱਜ ਸਾਡੇ ਨਾਲ ਹੋ ਰਹੀਆਂ ਹੋਣਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਵੀ। ਫਿਰ ਤੁਸੀਂ ਪ੍ਰਸ਼ਾਸਨ ਤੇ ਤੁਹਾਡੀ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਕਰੇ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਸਾਡੀ ਸੁਣਵਾਈ ਰੱਬ ਦੇ ਘਰ ਹੋਣੀ ਆ। ਤੇ ਜਦੋਂ ਰੱਬ ਮਾਰਦਾ, ਇੱਕ ਉਹੀ ਭਗਵੰਤ ਮਾਨ ਦਾ ਬਿਆਨ ਸੀ, ਨਾ ਮੁੱਕ ਮਾਰਦਾ ਨਾ ਲੱਤ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ। ਤੁਹਾਡੀ ਮੱਤ ਮਾਰੀ ਚੁੱਕੀ ਆ, ਤੇ ਇਸ ਟਾਈਮ ਤੁਹਾਡੀ ਮੱਤ ਦਾ ਤੁਸੀਂ ਦੱਸਣਾ ਵੀ ਹੁਣ ਜਿਹੜੀ ਕਾਰਵਾਈ ਆ ਕਦੋਂ ਕਰਾਉਂਗੇ, ਕਦੋਂ ਨਹੀਂ ਕਰਾਉਂਦੇ। ਤੇ ਬਾਕੀ ਜੇਕਰ ਕੁਝ ਮੈਂ ਗਲਤ ਬੋਲਿਆ ਹੋਵੇ, ਉਹਦੇ ਵਾਸਤੇ ਮਾਫ਼ੀ ਚਾਹੁੰਦੇ ਹਾਂ। ਪਰ ਇੱਥੋਂ ਸਿੱਧਾ ਸਾਬਤ ਹੋ ਚੁੱਕਿਆ ਕਿ ਗਰੀਬ ਵਾਸਤੇ ਹੋਰ ਕਾਨੂੰਨ ਹੋ ਚੁੱਕੇ ਆ, ਅਮੀਰ ਵਾਸਤੇ ਹੋਰ ਕਾਨੂੰਨ ਹੋ ਚੁੱਕੇ ਆ। ਬਾਕੀ ਸਾਡੇ ਪ੍ਰਧਾਨ ਸਾਹਿਬ ਆ ਗਏ, ਦੱਸਦੇ ਆ ਕੀ ਕਰਨਾ ਜੀ। ਸੋ ਆਪਣੇ